ਦੱਸ ਕਿਹੜੀ ਰਫਲਾ ਚਲਾਈ ਨੀ ਅਸੀਂ ਆਓ ਜਿਹੜੀ ਆ ਮੰਡੀਰ ਅੱਜ ਸਿਰਾ ਹੋ ਗਈ ਦੱਸਦੇ ਨੀ ਕਦੋਂ ਬੜਕਾਈ ਨੀ ਅਸੀਂ ਉਹ ਟੋਪੀ ਵਾਲੇ ਕਿੱਲ ਕਿੱਥੋਂ ਪੱਟ ਹੋਣੇ ਐ ਨੀ ਜਿੱਥੇ ਚੜ ਗਏ ਤਾਂ ਜੜ ਗਏ ਕਦੇ ਪੁੱਛੀ ਮੇਰੇ ਯਾਰਾਂ ਦੀ ਰਿਪੋਰਟ ਹਾਨਣੇ ਨੀ ਜਿੱਥੇ ਖੜ ਗਏ ਤਾਂ ਖੜ ਗਏ ਨਾਲੇ ਉੱਡਣੇ ਸੱਪਾਂ ਦਾ